ਪੰਜਾਬ ਦੇ ਚੈਨਲ ਤੇ ਆਇਆ ਤਾਂ ਤੁਹਾਨੂੰ ਕੋਈ ਨਾ ਕੁਛ ਨਾ ਕੁਛ ਸਿਖਾ ਕੇ ਭੇਜਾਂਗੇ। ਅੱਜ ਆਪਣੇ ਕੋਲ ਆਇਆ ਹੈਗਾ ਕੈਨਨ ਦਾ MF4720 ਪ੍ਰਿੰਟਰ। ਇਹ 'ਚ ਪ੍ਰੋਬਲਮ ਕੀ ਹੈ, ਸਕੈਨਰ ਦਾ ਐਰਰ ਆ। ਤੁਹਾਨੂੰ ਦਿਖਾਉਂਦਾ ਕੀ ਐਰਰ ਆ ਇਹਦੇ ਵਿੱਚ, ਇੱਕ ਮਿੰਟ। ਆਪਾਂ ਹੁਣ ਪਾਵਰ ਔਨ ਕਰਦੇ ਹਾਂ, ਦੇਖਦੇ ਹਾਂ। ਕੀਤੀ ਪਾਵਰ ਔਨ, ਰੀਸਟਾਰਟ ਹੋ ਰਿਹਾ। ਸਕੈਨਰ ਵਾਈਟ ਹੈ, ਸਕਰੀਨ ਵਾਈਟ ਹੈ, ਰੀਸਟਾਰਟ ਹੋ ਰਿਹਾ। ਇਹਦੇ 'ਚ ਸਕੈਨਰ ਕੋਈ ਮੂਵਮੈਂਟ ਨਹੀਂ ਹੈ। ਸਕੈਨਰ ਦੇ ਵਿੱਚ ਆਪਾਂ ਇੱਕ ਬੰਦ ਕਰਕੇ ਦਿਖਾਉਂਦੇ ਹਾਂ। ਪ੍ਰਿੰਟਰ ਆਨ ਹੋ ਗਿਆ, ਜੀਰੋ ਮੋਸ਼ਨ। ਕਈ ਡਿਸਪਲੇ ਆ ਜਾਂਦੇ, ਕਈ ਨਹੀਂ ਆਉਂਦੀ। ਇਹਦੇ 'ਚ ਸਕੈਨਰ ਪ੍ਰੋਬਲਮ ਹੈ। ਸਕੈਨਰ ਪ੍ਰੋਬਲਮ ਕੀ ਆ ਰਹੀ ਹੈ, ਇਹਦੇ 'ਚ E202 ਐਰਰ ਆ ਰਹੀ ਹੈ। ਜਿਹਦੇ ਵਿੱਚ ਆਪਾਂ ਸਕੈਨਰ ਵੀ ਤਾਂ ਚੇਂਜ ਕਰਕੇ ਦੇਖ ਲਿਆ ਸੀ, ਸਕੈਨਰ ਦੀ ਨਹੀਂ ਆਪਣੇ ਕੋਲ, ਨਹੀਂ ਪ੍ਰੋਬਲਮ ਲੱਗੀ ਕੇਬਲ ਚੇਂਜ ਕਰਤੀ। ਬਟ ਹੁਣ ਆਪਣੇ ਕੋਲ ਇੱਕ ਹੀ ਆਪਸ਼ਨ ਹੈ ਕਿ ਆਪਾਂ ਲੋਜੀਕ ਵਾਲੇ ਦਾ ਚੇਂਜ ਕਰਕੇ ਦੇਖਦੇ ਹਾਂ, ਉਸ ਨਾਲ ਆਪਣੀ 100% ਪ੍ਰੋਬਲਮ ਦਾ ਹੱਲ ਹੋ ਜਾਏਗਾ। ਚਲੋ ਆਪਾਂ ਹੁਣ ਬਦਲਦੇ ਹਾਂ ਲੋਜੀਕ ਕਾਰਡ, ਆਪਾਂ ਇਹਨੂੰ ਪ੍ਰਿੰਟ ਨੂੰ ਕਰਦੇ ਹਾਂ ਬੰਦ, ਫਿਰ ਆਪਾਂ ਖੋਲ੍ਹ ਕੇ ਕਰਦੇ ਹਾਂ। ਓਕੇ, ਮੈਂ ਟਾਈਮ ਦੀ ਸੇਵਿੰਗ ਲਈ ਪਹਿਲਾਂ ਹੀ ਢੱਕਣ ਵਗੈਰਾ ਓਪਨ ਕਰਕੇ ਰੱਖਿਆ ਹੋਇਆ ਸੀ, ਸਕਰੂ ਵਗੈਰਾ ਖੋਲ੍ਹੇ ਹੋਏ ਸੀ, ਚੈੱਕ ਕੀਤਾ ਸੀ ਮੈਂ। ਹੁਣ ਆਪਾਂ ਦਿੱਲੀਆਂ ਨੂੰ ਰਿਮੂਵ ਕਰਦੇ ਹਾਂ। ਇਹ ਆਪਣਾ ਵਾਈਫਾਈ ਕਾਰਡ ਵਾਲਾ ਹੈਗਾ, ਆਪਣਾ ਪਾਵਰ ਸਪਲਾਈ ਵਾਲਾ ਕਾਰਡ ਹੈ, ਇਹ ਆਪਣੀ ਸਕੈਨਰ ਦੀ ਪਾਵਰ ਵਾਲੀ ਹੈ, ਇਹ ਸਕੈਨਰ ਆਪਣਾ ਟਿਊਬ ਦੀ ਫਲੈਪ ਆ, ਇਹ ਆਪਣੀ ਡਿਸਪਲੇ ਦੀ ਹੈਗਾ। ਬਸ ਇਹ ਆਪਣਾ ਲੋਜੀਕ ਕਾਰਡ ਹੈ, ਇਹਨੂੰ ਆਪਾਂ ਹੁਣ ਕਰਾਂਗੇ ਰਿਮੂਵ, ਬਾਅਦ 'ਚ ਦੇਖਦੇ ਹਾਂ ਚਲਾ ਕੇ ਕੀ ਕਹਿੰਦਾ ਹੈ। ਮੇਰੇ ਕੋਲ ਪਿਆ ਸੀ ਇੱਕ ਲੋਜੀਕ ਕਾਰਡ ਕੈਨਨ ਦਾ, ਸੇਮ ਮਾਡਲ ਦਾ, ਕਿਉਂਕਿ ਮੇਰੇ ਕੋਲ ਸੇਮ ਪ੍ਰਿੰਟਰ ਵੀ ਪਿਆ ਹੈਗਾ, ਉਹ ਸਭ ਪੱਦੇ ਦੇਖ ਸਕਦੇ ਹੋਗੇ। ਇਹ ਪ੍ਰਿੰਟਰ ਪਿਆ ਹੈਗਾ ਸੇਮ, ਮੈਂ ਖੋਲ੍ਹ ਕੇ ਪਹਿਲਾਂ ਕੱਢ ਕੇ ਰੱਖ ਰੱਖਿਆ ਸੀ। ਹੁਣ ਆਪਾਂ ਇਹਦੇ ਵਿੱਚ ਕਰਦੇ ਹਾਂ ਸੈੱਟ ਲੋਜੀਕ ਕਾਰਡ। ਚਲੋ ਕਰੀ ਆਪਾਂ ਟੈਸਟ ਕਰਾਂਗੇ ਹੁਣ ਲੋਜੀਕ ਕਾਰਡ ਲਾ ਕੇ। ਇੱਥੇ ਜੇ ਆਪਾਂ ਸਿੰਗਲ ਸਕਰੂ ਲਵਾਂਗੇ, ਹੁਣ ਇਹ ਆਪਾਂ ਸਕੈਨਰ ਦੀ ਪਾਵਰ ਲਾਤੀ ਹੈ ਜਿਹੜੀ ਮੋਟਰ ਦੀ ਹੁੰਦੀ ਹੈ। ਇਹ ਆਪਾਂ ਹੁਣ ਸਕੈਨਰ ਟਿਊਬ ਦੀ ਫਲੈਪ ਲਾਤੀ ਹੈ ਔਰ ਡਿਸਪਲੇ ਦੀ ਫਲੈਪ ਲਾਤੀ ਹੈ। ਇਹ ਆਪਣੀ ਪਾਵਰ ਕਾਰਡ ਦੀ ਹੈ, ਉਹ ਲਾ ਰਹੇ ਹਾਂ। ਇਹ ਆਪਣਾ ਵਾਈਫਾਈ ਕਾਰਡ ਦੀ ਹੈ, ਫੋਨ ਲਾ ਦਿੱਤੀ ਹੈ। ਫਿਰ ਆਪਾਂ ਇਹਨੂੰ ਦੇਖ ਕੇ ਦੇਖਦਾ ਪਾਵਰ, ਆਪਾਂ ਦਿੱਤੀ ਪਾਵਰ, ਫੋਨ ਕੀਤਾ, ਇਹ ਡਿਸਪਲੇ ਦੇ ਵਿੱਚ ਹੀ ਪ੍ਰੋਬਲਮ ਆ, ਪਰ ਆਪਣਾ ਪ੍ਰਿੰਟਰ ਔਨ ਹੋ ਗਿਆ ਪ੍ਰੋਪਰ ਚੰਗੇ ਤਰੀਕੇ ਨਾਲ।
देखो स्कैनर ऑन, ये डिस्प्ले प्रॉब्लम है, ये डिस्प्ले चेंज कर देंगे। बट अपनी जो प्रॉब्लम थी वो सॉल्व हो चुकी है। हम आप स्टार्ट बटन दे कमांड दें, ये अपने देख लो प्रोसैसिंग ओके है। हमें प्रिंट आउट चकेगा ओके ओके ऑल डन। थोड़ा सा वीडियो आने धन्यवाद, होप है तुम कुछ ना कुछ सीख के गए होंगे।